ਜੈ ਧਨਵੰਤਰੀ ਜੈ ਆਯੁਰਵੇਦ। ਮੈਂ ਵੈਦ ਮਨਪ੍ਰੀਤ ਕੌਰ ਤੁਹਾਨੂੰ ਅੱਜ ਖਾਂਸੀ ਦੇ ਇੱਕ ਖਾਸ ਨੁਸਖਾ ਦੱਸਣ ਜਾ ਰਹੀ ਹਾਂ। ਨੁਸਖਾ ਹੈ ਇਹ ਸਾਡਾ ਅਜਮਾਇਆ ਹੋਇਆ ਹੈ। ਤੁਸੀਂ ਇਸ ਨੂੰ ਵਰਤ ਕੇ ਦੇਖੋ। ਇਹਦੇ ਇੰਗਰੀਡੀਐਂਟ ਤੁਹਾਨੂੰ ਮੈਂ ਦੱਸਦੀ ਹਾਂ। 100 ਗ੍ਰਾਮ ਮਲੱਠੀ, 100 ਗ੍ਰਾਮ ਛੋਟੀ ਇਲਾਚੀ ਤੇ 50 ਗ੍ਰਾਮ ਕਾਲੀ ਮਿਰਚ, 250 ਗ੍ਰਾਮ ਸ਼ਹਿਦ ਪਾਉਣਾ ਆ। ਇਹ ਸਾਰੀ ਚੀਜ਼ ਦਾ ਕੁੱਟ ਪੀਸ ਕੇ ਪਾਊਡਰ ਕਰ ਲੈਣਾ ਆ। ਇਹ ਪਾਊਡਰ ਨੂੰ ਸ਼ਹਿਦ ਦੇ ਵਿੱਚ ਮਿਕਸ ਕਰਨਾ ਹੈ। ਮਿਕਸ ਕਰਕੇ ਸਾਡਾ ਇਹ ਚਮਨਪ੍ਰਾਸ਼ ਬਣ ਜਾਏਗਾ। ਇਸ ਨੂੰ ਅਸੀਂ ਸਵੇਰੇ ਸ਼ਾਮ ਕਦੀ ਵੀ ਅਸੀਂ ਖਾ ਸਕਦੇ ਜਦੋਂ ਸਾਨੂੰ ਖਾਂਸੀ ਮਹਿਸੂਸ ਹੋਵੇ। ਤੇ ਇਸ ਦੇ ਬਹੁਤ ਫਾਇਦੇ ਆ। ਗਲਾ ਠੀਕ ਹੁੰਦਾ, ਆਵਾਜ਼ ਬੈਠੀ ਹੋਵੇ ਉਹ ਠੀਕ ਹੁੰਦੀ ਹੈ। ਇਹਦੇ ਨਾਲ ਰੇਸ਼ਾ ਜਿੰਨੀ ਮਰਜ਼ੀ ਹੋਵੇ ਉਹ ਠੀਕ ਹੁੰਦੀ ਹੈ। ਫਿਰ ਜ਼ੁਕਾਮ ਹੋਵੇ ਉਹ ਵੀ ਠੀਕ ਹੁੰਦਾ ਹੈ। ਤੇ ਇਹਦੇ ਸਾਨੂੰ ਖਾਣ ਤੋਂ ਬਾਅਦ ਗਰਮ ਪਾਣੀ ਜਾਂ ਚਾਹ ਲੈਣੀ ਚਾਹੀਦੀ ਹੈ। ਤੇ ਪਰਹੇਜ਼ ਹੈ ਖੱਟੀਆਂ ਚੀਜ਼ਾਂ, ਤਲੀਆਂ ਚੀਜ਼ਾਂ ਨਹੀਂ। ਖਾਂਸੀ ਵਾਲੇ ਨੁਕਤੇ ਦਾ ਯੋਗ ਇਦਾਂ ਦਾ ਚਮਨਪ੍ਰਾਸ਼ ਤਿਆਰ ਹੋ ਜਾਏਗਾ। ਇਸ ਨੂੰ ਤੁਸੀਂ ਸਾਫ਼ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਸਕਦੇ ਹੋ। ਜਦੋਂ ਖਾਂਸੀ ਹੋਵੇ ਉਦੋਂ ਹੀ ਤੁਸੀਂ ਇਸ ਨੂੰ ਥੋੜੀ ਮਾਤਰਾ ਵਿੱਚ ਖਾ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੈ ਧਨਵੰਤਰੀ ਜੈ ਆਯੁਰਵੇਦ।